ਤੇ ਦਵਾਈ ਲਈ ਪਾਣੀ ਮੰਗਿਆ ਤਾਂ ਉਹਨਾਂ ਨੂੰ ਬਰਫ਼ ਦੇ ਦਿੱਤੀ ਗਈ। ਇਹਨਾਂ ਡਿਟੈਂਸ਼ਨ ਸੈਂਟਰਸ ਵਿੱਚ ਬੰਦਿਆਂ ਨਾਲ ਜਾਨਵਰਾਂ ਵਰਗਾ ਵਿਹਾਰ ਕੀਤਾ ਜਾਂਦਾ। ਇਹ ਚਿੱਟੀ ਚਮੜੀ ਦੇ ਲੋਕ ਆਖਰ ਦੂਜੀਆਂ ਨਸਲਾਂ ਨੂੰ 2 ਨੰਬਰ ਦੇ ਸ਼ਹਿਰੀ ਹੋਣ ਦਾ ਅਹਿਸਾਸ ਕਰਾਉਣ ਲੱਗ ਪਏ। ਅਮਰੀਕਾ ਵਿੱਚ ਉੱਠੀ ਇਹ ਚੰਗਿਆੜੀ ਹੌਲੀ-ਹੌਲੀ ਸਾਰੇ ਯੂਰਪੀਅਨ ਯੂਨੀਅਨ ਵਿੱਚ ਫੈਲਦੀ ਪਈ ਆ। ਆਉਣ ਵਾਲੇ ਸਮੇਂ 'ਚ ਇਹਨਾਂ ਮੁਲਕਾਂ ਵਿੱਚ ਕੋਈ ਨਾ ਕੋਈ ਵੱਡੀ ਆਫਤ ਆਊਗੀ। ਪਿਛਲੇ ਦਿਨੀ ਜਾਂ ਕਹਿ ਲਓ ਕਿ ਕੁਝ ਦਿਨ ਪਹਿਲਾਂ 73 ਸਾਲਾਂ ਦੇ ਬਜ਼ੁਰਗ ਬੀਬੀ ਹਰਜੀਤ ਕੌਰ ਨੂੰ 34 ਸਾਲਾਂ ਬਾਅਦ ਅਮਰੀਕਾ ਤੋਂ ਪੰਜਾਬ ਵਾਪਸ ਭੇਜ ਦਿੱਤਾ ਗਿਆ। ਉਹਨਾਂ ਦੇ ਵਕੀਲ ਦੇ ਦੱਸਣ ਮੁਤਾਬਕ ਅਮਰੀਕਨ ਅਧਿਕਾਰੀਆਂ ਵੱਲੋਂ ਕਿਸ ਤਰ੍ਹਾਂ ਵਕੀਲ ਤੇ ਬੀਬੀ ਦੇ ਪਰਿਵਾਰ ਨੂੰ ਬਿਨਾਂ ਜਾਣਕਾਰੀ ਦਿੱਤੇ ਉਹਨਾਂ ਨੂੰ ਪੰਜਾਬ ਵਿੱਚ ਡਿਪੋਰਟ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ 8 ਸਤੰਬਰ 2025 ਨੂੰ ਸੈਨ ਫਰਾਂਸਿਸਕੋ ਦੇ US ਇਮੀਗ੍ਰੇਸ਼ਨ ਤੇ ਕਸਟਮਸ ਐਨਫੋਰਸਮੈਂਟ ਦੇ ਰੂਟੀਨ ਮੁਲਾਕਾਤ ਮੁਤਾਬਕ ਬੀਬੀ ਜੀ ਉਸ ਡਿਪਾਰਟਮੈਂਟ ਵਿੱਚ ਗਏ ਹਾਜ਼ਰੀ ਲਵਾਉਣ ਵਾਸਤੇ, ਜਿੱਥੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਜੇਲ੍ਹ ਭੇਜ ਦਿੱਤਾ ਗਿਆ। ਪਿਛਲੇ 13 ਸਾਲਾਂ ਤੋਂ ਹਰ 6 ਮਹੀਨੇ ਬਾਅਦ ਬੀਬੀ ਹਰਜੀਤ ਕੌਰ ਉੱਥੇ ਹਾਜ਼ਰੀ ਲਵਾਉਣ ਜਾਂਦੇ ਸੀ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਹਰ ਤਰੀਕੇ ਨਾਲ ਸਹਿਯੋਗ ਦਿੱਤਾ। ਉਹਨਾਂ ਦੇ ਵਕੀਲ ਦੇ ਦੱਸਣ ਮੁਤਾਬਕ ਬੀਬੀ ਕੋਲ ਪਹਿਲਾਂ ਟਰੈਵਲ ਡਾਕੂਮੈਂਟਸ ਨਹੀਂ ਸੀ, ਪਰ ਫਿਰ ਉਹਨਾਂ ਨੇ ਪ੍ਰਾਪਤ ਕਰ ਲਏ ਤੇ ਵਾਪਸੀ ਦੀ ਟਿਕਟ ਲੈ ਕੇ ਟਰੈਵਲ ਡਾਕੂਮੈਂਟਸ ਨਾਲ ਨੱਥੀ ਕਰਕੇ ਡਿਪਾਰਟਮੈਂਟ ਕੋਲ ਅਪੀਲ ਕੀਤੀ ਗਈ ਕਿ ਬੀਬੀ ਨੂੰ ਕਮਰਸ਼ੀਅਲ ਫਲਾਈਟ ਰਾਹੀਂ ਡਿਪੋਰਟ ਕੀਤਾ ਜਾਵੇ ਤੇ ਉਸ ਤੋਂ ਪਹਿਲਾਂ 24 ਜਾਂ 48 ਘੰਟੇ ਦੀ ਰਿਹਾਈ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਪਰਿਵਾਰ ਨੂੰ ਮਿਲ ਸਕਣ ਤੇ ਆਪਣੇ ਜ਼ਰੂਰੀ ਕੰਮ ਮੁਕਾ ਸਕਣ। ਪਰ ਵਕੀਲ ਨੇ ਦੱਸਿਆ ਕਿ ਉਹਨਾਂ ਨੂੰ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਤੇ ਸ਼ਨੀਵਾਰ ਨੂੰ ਬਿਨਾਂ ਕੋਈ ਜਾਣਕਾਰੀ ਦਿੱਤੇ ਬੀਬੀ ਹਰਜੀਤ ਕੌਰ ਨੂੰ ਲਾਸ ਐਂਜਲਸ ਲਿਜਾ ਕੇ ਜਾਰਜੀਆ ਦੀ ਫਲਾਈਟ ਵਿੱਚ ਬਿਠਾ ਦਿੱਤਾ ਗਿਆ। ਉਹਨਾਂ ਦੇ ਵਕੀਲ ਮੁਤਾਬਕ ਸ਼ਨੀਵਾਰ ਨੂੰ ਉਹਨਾਂ ਨੇ ਐਮਰਜੈਂਸੀ ਈਮੇਲ ਵੀ ਲਿਖੀ ਜਿਹਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਐਤਵਾਰ ਨੂੰ ਉਹਨਾਂ ਨੇ 2 ਬੰਦਿਆਂ ਨੂੰ ਡਿਟੈਂਸ਼ਨ ਸੈਂਟਰ ਭੇਜਿਆ, ਪਰ ਉਹਨਾਂ ਨੂੰ ਮਾਤਾ ਨਾਲ ਮਿਲਣ ਤੱਕ ਨਹੀਂ ਦਿੱਤਾ ਗਿਆ। ਡਿਟੈਂਸ਼ਨ ਸੈਂਟਰ ਵਿੱਚ ਲੰਘੇ 60 ਤੋਂ 70 ਘੰਟਿਆਂ ਵਿੱਚ ਸੌਣ ਵਾਸਤੇ ਕੋਈ ਬੈੱਡ ਤੱਕ ਨਹੀਂ ਦਿੱਤਾ ਗਿਆ। ਉੱਥੇ ਪੱਥਰ ਦਾ ਇੱਕ ਬੈਂਚ ਸੀ ਤੇ ਇੱਕ ਕੰਬਲ ਲੈ ਕੇ ਸੌਣਾ ਪਿਆ ਮਾਤਾ ਨੂੰ। ਜਦੋਂ ਸਵੇਰੇ ਜਾਗੇ ਤਾਂ ਉਹਨਾਂ ਕੋਲੋਂ ਉੱਠਿਆ ਤੱਕ ਨਹੀਂ ਸੀ ਜਾਂਦਾ ਪਿਆ, ਕਿਉਂਕਿ 2 ਵਾਰ ਉਹਨਾਂ ਦੇ ਗੋਡਿਆਂ ਦੀ ਸਰਜਰੀ ਹੋ ਚੁੱਕੀ ਸੀ। ਜਦੋਂ ਉਹਨਾਂ ਨੇ ਕੁਝ ਖਾਣ ਨੂੰ ਮੰਗਿਆ ਤਾਂ ਕਿ ਉਹ ਦਵਾਈ ਲੈ ਸਕਣ ਤਾਂ ਉਹਨਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਗਿਆ। ਉਹਨਾਂ ਨੂੰ ਭੁੱਖਿਆ ਨਹੀਂ ਰੱਖਿਆ ਗਿਆ। ਇੱਕ ਚੀਜ਼ ਸੈਂਡਵਿਚ ਦਿੱਤਾ ਗਿਆ ਉਹਨਾਂ ਨੂੰ ਖਾਣ ਵਾਸਤੇ, ਪਰ ਜਦੋਂ ਉਹਨਾਂ ਨੇ ਕਿਹਾ ਕਿ ਮੇਰੇ ਦੰਦ ਨਕਲੀ ਆ, ਮੈਂ ਨਹੀਂ ਖਾ ਸਕਦੀ, ਤਾਂ ਅਧਿਕਾਰੀ ਨੇ ਕਿਹਾ ਕਿ ਇਹਦੇ ਵਿੱਚ ਸਾਡੀ ਗਲਤੀ ਨਹੀਂ, ਤੁਹਾਡੀ ਆ। ਫਿਰ ਜਦੋਂ ਉਹਨਾਂ ਨੇ ਹੋਰ ਖਾਣ ਨੂੰ ਮੰਗਿਆ ਤੇ ਦਵਾਈ ਲਈ ਪਾਣੀ ਮੰਗਿਆ ਤਾਂ ਉਹਨਾਂ ਨੂੰ ਬਰਫ਼ ਦੇ ਦਿੱਤੀ ਗਈ। ਇਸ ਤੋਂ ਪਤਾ ਲੱਗਦਾ ਕਿ ਇਹਨਾਂ ਡਿਟੈਂਸ਼ਨ ਸੈਂਟਰਸ ਵਿੱਚ ਬੰਦਿਆਂ ਨਾਲ ਜਾਨਵਰਾਂ ਵਰਗਾ ਵਿਹਾਰ ਕੀਤਾ ਜਾਂਦਾ। ਖੁਦ ਨੂੰ ਦੂਜੇ ਲੋਕਾਂ ਦੇ ਹਮਦਰਦ ਦੱਸਣ ਵਾਲੇ ਇਹ ਚਿੱਟੀ ਚਮੜੀ ਦੇ ਲੋਕ ਆਖਰ ਦੂਜੀਆਂ ਨਸਲਾਂ ਨੂੰ 2 ਨੰਬਰ ਦੇ ਸ਼ਹਿਰੀ ਹੋਣ ਦਾ ਅਹਿਸਾਸ ਕਰਾਉਣ ਲੱਗ ਪਏ ਆ। ਤੇ ਖਬਰਾਂ ਇਹ ਵੀ ਆ ਰਹੀਆਂ ਕਿ ਜਿਨ੍ਹਾਂ ਕੋਲ ਵਰਕ ਪਰਮਿਟ ਵੀ ਸੀ, ਖਾਸ ਤੌਰ ਤੇ ਟਰੱਕ ਡਰਾਈਵਰਸ, ਉਹਨਾਂ ਨੂੰ ਵੀ ਧੜਾ-ਧੜ ਚੁੱਕ ਕੇ ਡਿਟੈਂਸ਼ਨ ਸੈਂਟਰਸ ਵਿੱਚ ਪਹੁੰਚਾਇਆ ਜਾ ਰਿਹਾ, ਜਿੱਥੋਂ ਉਹਨਾਂ ਨੂੰ ਵਾਪਸ ਡਿਪੋਰਟ ਕਰ ਦਿੱਤਾ ਜਾਊਗਾ। ਜਿਹੜੇ ਲੋਕਾਂ ਕੋਲ ਸਿਟੀਜ਼ਨਸ਼ਿਪ ਵੀ ਆ, ਉਹ ਵੀ ਆਪਣੇ ਆਪ ਨੂੰ ਇਹਨਾਂ ਮੁਲਕਾਂ ਵਿੱਚ, ਖਾਸ ਕਰਕੇ ਅਮਰੀਕਾ ਵਿੱਚ ਮਹਿਫੂਜ਼ ਨਾ ਸਮਝਣ, ਕਿਉਂਕਿ ਸਮਾਂ ਬਹੁਤ ਤੇਜ਼ੀ ਨਾਲ ਬਦਲਦਾ ਪਿਆ ਤੇ ਕੋਈ ਆਪਣਾ ਪੱਕਾ ਟਿਕਾਣਾ ਪੰਜਾਬ ਵਿੱਚ ਜ਼ਰੂਰ ਰੱਖੋ। ਅਮਰੀਕਾ ਵਿੱਚ ਉੱਠੀ ਇਹ ਚੰਗਿਆੜੀ ਹੌਲੀ-ਹੌਲੀ ਸਾਰੇ ਯੂਰਪੀਅਨ ਯੂਨੀਅਨ ਵਿੱਚ ਫੈਲਦੀ ਪਈ ਆ। ਹੋਰਨਾਂ ਮੁਲਕਾਂ ਵਿੱਚ ਵੀ ਪ੍ਰਵਾਸੀਆਂ ਵਿਰੁੱਧ ਰੋਸ ਮੁਜ਼ਾਹਰੇ ਹੋ ਰਹੇ ਆ। ਬੇਸ਼ੱਕ ਇਹ ਪ੍ਰਦਰਸ਼ਨ ਹਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਹੋ ਰਹੇ ਆ, ਪਰ ਹੌਲੀ-ਹੌਲੀ ਇਹਨਾਂ ਦੀ ਮਾਰ ਹੇਠ ਸਾਰੇ ਪ੍ਰਵਾਸੀਆਂ ਯਾਨੀ ਕਿ ਸਿਟੀਜ਼ਨ ਦੇ ਵੀ ਆਉਣ ਦਾ ਖਦਸ਼ਾ। ਆਪਣੇ ਆਪ ਨੂੰ ਮਨੁੱਖਤਾ ਦੇ ਹਮਦਰਦ ਅਖਵਾਉਣ ਵਾਲੇ ਟਰੰਪ ਨੂੰ ਯੂਕਰੇਨ ਵਾਸੀਆਂ ਤੇ ਤਾਂ ਬਹੁਤ ਤਰਸ ਆਉਂਦਾ, ਪਰ ਉਹਨਾਂ ਦੇ ਆਪਣੇ ਮੁਲਕ ਵਿੱਚ ਪ੍ਰਵਾਸੀਆਂ ਨਾਲ ਕੀ ਹੋ ਰਿਹਾ, ਕੀ ਉਹ ਸਹੀ ਆ?
ਕੀ ਪ੍ਰਵਾਸੀ ਇਨਸਾਨ ਨਹੀਂ? ਯੂਐਨਓ ਵਿੱਚ ਦਿੱਤੀ ਟਰੰਪ ਵੱਲੋਂ ਸਪੀਚ ਦਾ ਸਾਰਾਂਸ਼ ਇਹੀ ਸੀ ਕਿ ਪ੍ਰਵਾਸੀਆਂ ਨੂੰ ਆਪਣੇ ਮੁਲਕਾਂ 'ਚੋਂ ਬਾਹਰ ਕੱਢੋ। ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਇਹੋ ਜਿਹਾ ਕੀ ਹੋ ਗਿਆ ਕਿ ਪ੍ਰਵਾਸੀਆਂ ਤੇ ਇੱਕਦਮ ਮੁਸੀਬਤਾਂ ਦਾ ਪਹਾੜ ਹੀ ਟੁੱਟ ਪਿਆ। ਅਸਲ 'ਚ ਇਹਨਾਂ ਮੁਲਕਾਂ ਦੇ ਬਹੁਤ ਗਿਣਤੀ ਲੋਕ ਜਿਹੜੇ ਗੋਰੇ ਆ, ਖਾਸ ਤੌਰ ਤੇ ਉਹਨਾਂ ਨੂੰ ਇਹਨਾਂ ਮੁੱਦਿਆਂ ਵਿੱਚ ਉਲਝਾ ਕੇ ਅਸਲ ਮੁੱਦਿਆਂ ਤੋਂ ਲਾਂਭੇ ਕੀਤਾ ਜਾ ਰਿਹਾ। ਉਹਨਾਂ ਨੂੰ ਇਹ ਜਤਾਇਆ ਜਾ ਰਿਹਾ ਕਿ ਸਾਰੀਆਂ ਸਮੱਸਿਆਵਾਂ ਦੀ ਜੜ ਇਹ ਪ੍ਰਵਾਸੀ ਹੀ ਆ, ਤੇ ਜਦੋਂ ਅਸਲ ਮੁਸੀਬਤ ਜਾਂ ਅਸਲ ਆਫਤ ਆਊਗੀ ਉਦੋਂ ਤੱਕ ਇਹਨਾਂ ਲੋਕਾਂ ਦੇ ਦਿਮਾਗਾਂ ਨੂੰ ਜਤਾ ਦਿੱਤਾ ਜਾਊਗਾ ਕਿ ਇਹ ਮੁਸੀਬਤ ਵੀ, ਇਹ ਵੱਡੀ ਮੁਸੀਬਤ ਵੀ ਪ੍ਰਵਾਸੀਆਂ ਦੀ ਹੀ ਦੇਣ ਆ। ਆਉਣ ਵਾਲੇ ਸਮੇਂ 'ਚ ਇਹਨਾਂ ਮੁਲਕਾਂ ਵਿੱਚ ਕੋਈ ਨਾ ਕੋਈ ਵੱਡੀ ਆਫਤ ਆਊਗੀ ਜਾਂ ਲਿਆਂਦੀ ਜਾਊਗੀ। ਇਹ ਮਹਿੰਗਾਈ ਦੇ ਰੂਪ ਵਿੱਚ ਹੋ ਸਕਦੀ ਆ, ਜਾਂ ਜੰਗ ਦੇ ਰੂਪ ਵਿੱਚ, ਜਾਂ ਦੋਵਾਂ ਦੇ ਰੂਪ ਵਿੱਚ। ਪਰ ਇਹ ਗੱਲ ਯਕੀਨਨ ਆ ਕਿ ਆਉਣ ਵਾਲਾ ਸਮਾਂ ਇਹਨਾਂ ਮੁਲਕਾਂ ਵਿੱਚ ਮਾੜਾ ਹੀ ਮਾੜਾ। ਸੋ ਭਾਈ ਆਪਣਾ ਬੰਦੋਬਸਤ ਕਰਕੇ ਰੱਖੋ। ਅਸੀਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਕਿਵੇਂ ਪ੍ਰਵਾਸੀਆਂ ਦੀ ਨਿੱਕੀ ਤੋਂ ਨਿੱਕੀ ਗਲਤੀ ਨੂੰ ਉਭਾਰਿਆ ਜਾ ਰਿਹਾ ਤੇ ਉਹਨਾਂ ਨੂੰ ਵਾਪਸ ਜਾਣ ਲਈ ਮਜਬੂਰ ਕੀਤਾ ਜਾ ਰਿਹਾ। ਇਸ ਵੀਡੀਓ ਦਾ ਲਿੰਕ ਵੀ ਅਸੀਂ ਕਮੈਂਟ ਬਾਕਸ ਵਿੱਚ ਨਾਲ ਪਾ ਰਹੇ ਹਾਂ।